ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਰਨ ਲੱਗੇ ਹਾਂ ਆਪਣੇ ਪ੍ਰਿੰਟਰ ਵਗੈਰਾ ਦੀ ਰਿਪੇਅਰ। ਆਪਣੇ ਕੋਲ ਦੋ ਪ੍ਰਿੰਟਰ ਪਏ ਨੇ, ਕੈਨਨ ਦਾ ਇੱਕ ਕਲਰ ਪ੍ਰਿੰਟਰ ਤੇ ਦੂਜਾ ਹੈਗਾ ਆਪਣਾ ਕੱਲਾ ਬਲੈਕ ਐਂਡ ਵਾਈਟ। ਸੋ ਆਪਣੇ ਕੋਲ ਜਿਹੜਾ ਕੈਨਨ ਦਾ ਹੈ ਉਹ ਹੈਗਾ ਆਪਣੇ ਕੋਲ ਆਹ ਵਾਲਾ ਪ੍ਰਿੰਟਰ ਕੈਨਨ ਪਿਕਸਮਾ MX308। ਸੋ ਇਹ ਪ੍ਰਿੰਟਰ ਜਾਣੀ ਕਿ ਆਪਣੇ ਕੋਲ ਹੈਗਾ ਆ 2007 ਦਾ ਲਿੱਤਾ ਹੋਇਆ। ਸੋ ਇਹ ਜਦੋਂ ਕੰਪਿਊਟਰ ਲਿੱਤਾ ਸੀ ਉਦੋਂ ਨਾਲ ਹੀ ਲਿੱਤਾ ਸੀ ਇਹ ਪ੍ਰਿੰਟਰ। ਤੇ ਆਪਣੇ ਕੋਲ ਦੂਜਾ ਪ੍ਰਿੰਟਰ ਪਿਆ, ਉਹ ਜਾਣੀ ਕਿ ਚੂਹੀਆਂ ਨੇ ਖਰਾਬ ਕਰਤਾ ਸੀ। ਇਹ ਪ੍ਰਿੰਟਰ ਸੀਗਾ ਪੂਰਾ ਬੰਦ ਸਾਰੇ ਪਾਸਿਓਂ, ਤੇ ਮੈਂ ਤੁਹਾਨੂੰ ਦਿਖਾਉਂਦਾ। ਮੈਂ ਸੋ ਆਹ ਆਪਣੇ ਕੋਲ ਪ੍ਰਿੰਟਰ ਆ, ਤੇ ਇਹ ਪ੍ਰਿੰਟਰ ਜਾਣੀ ਕਿ ਆਪਣੇ ਕੋਲ ਸਾਰੇ ਕੰਮ ਕਰਦਾ ਹੈ, ਤੇ ਬਾਕੀ ਜਾਣੀ ਕਿ ਸਾਰੇ ਪਾਸੇ ਬੰਦ ਆ। ਇਹਦੇ ਵਿੱਚ ਕਿਸੇ ਪਾਸਿਓਂ ਕੋਈ ਚੂਹੀ ਚਾਹੀ ਵੜਨ ਦਾ ਕੋਈ ਖਤਰਾ ਹੈ ਨਹੀਂ ਗਾ। ਸੋ ਇੱਧਰੋਂ ਵੀ ਬੰਦ ਹੈ ਇਹ। ਬਟ ਜਿਹੜਾ ਆਪਣਾ ਦੂਜਾ ਪ੍ਰਿੰਟਰ ਆ ਬਲੈਕ ਐਂਡ ਵਾਈਟ, ਉਹ ਜਾਣੀ ਕਿ ਥੋੜ੍ਹਾ ਜਿਹਾ ਓਪਨ ਜਿਹਾ ਆ, ਅਤੇ ਉਹਦੇ ਜਿੱਥੇ ਪੇਜ ਰੱਖਦੇ ਆ ਨੀਚੇ, ਅਤੇ ਉਹ ਵੀ ਸਾਰਾ ਓਪਨ ਆ। ਅਤੇ ਇਸ ਗੱਲ ਕਰਕੇ ਜਾਣੀ ਕਿ ਉੱਥੇ ਚੂਹੀ ਵੜ ਗਈ, ਅਤੇ ਚੂਹੀ ਨੇ ਸਾਰੀਆਂ ਵਿੱਚ ਤਾਰਾਂ ਵੜਤੀਆਂ, ਉਹ ਖਰਾਬ ਆ ਆਪਣਾ। ਇਹਦੀ ਵੀ ਬਸ ਜਾਣੀ ਕਿ ਇੰਕ ਮੁੱਕ ਗਈ ਸੀ ਪ੍ਰਿੰਟਰ ਦੀ, ਬਸ ਇੰਕ ਨਹੀਂ ਪਵਾਈ ਅਤੇ ਨਾ ਪਵਾਈ, ਉਦੋਂ ਯੂਜ਼ ਕਰਦਾ ਸੀ ਬਹੁਤਾ। ਅਤੇ ਇਹ ਦੋ ਪ੍ਰਿੰਟਰ ਜਾਣੀ ਕਿ ਦਾਦੇ ਨੇ ਚਾਰਜ ਲੈਂਦੇ ਸੀਗੇ, ਅਤੇ ਉਦੋਂ ਜਾਣੀ ਕਿ ਦਾਦੇ ਨੇ ਕੁਛ ਆਪਣਾ ਕੰਮ ਕਰਨਾ ਸੀ, ਬਟ ਉਹ ਕਰ ਨਹੀਂ ਪਏ, ਅਤੇ ਜਾਣੀ ਕਿ ਉਦੋਂ ਬੰਦ ਹੀ ਪਏ ਕੰਪਿਊਟਰ। ਇਹ ਕੰਪਿਊਟਰ ਵੀ ਜਾਣੀ ਕਿ ਉਦੋਂ ਦਾ ਘੱਟ ਹੀ ਚਲਾਦਾ ਹੈ, ਅਤੇ ਬਾਕੀ ਪ੍ਰਿੰਟਰ ਵੀ ਉਦੋਂ ਦੇ ਬੰਦ ਹੀ ਪਏ। ਅਤੇ ਬਸ ਆਪਾਂ ਹੁਣ ਇਹਦੀ ਸਾਫ਼ ਸਫਾਈ ਕਰ ਰਹੇ ਹਾਂ। ਸੋ ਦੋਸਤੋ, ਆਪਣਾ ਪ੍ਰਿੰਟਰ ਦੇ ਜਾਣੀ ਕਿ ਆਲ ਇਨ ਵਨ ਹੈ ਇਹ। ਇਹਦੇ ਵਿੱਚ ਜਾਣੀ ਕਿ ਆਪਾਂ ਡਾਕੂਮੈਂਟ ਸਕੈਨ ਕਰ ਸਕਦੇ ਹਾਂ, ਜਿਹੜਾ ਕਿ ਹੁਣ ਵੀ ਕੰਮ ਕਰਦਾ ਇਹ 'ਚ। ਜਾਣੀ ਕਿ ਆਪਾਂ ਨੂੰ ਡਾਕੂਮੈਂਟ ਇੱਥੇ ਰੱਖਣੇ ਪੈਣੇ ਆ, ਜਿਵੇਂ ਆਪਾਂ ਕੈਮ ਸਕੈਨਰ ਵਗੈਰਾ ਯੂਜ਼ ਕਰਦੇ ਹਾਂ, ਤਾਂ ਉਹ ਡਾਕੂਮੈਂਟ ਇੱਥੇ ਰੱਖ ਕੇ ਸਕੈਨ ਇੱਧਰੋਂ ਕਰਕੇ, ਆਹ ਸਕੈਨ ਦੀ ਆਪਸ਼ਨ ਹੈਗੀ ਆ, ਅਤੇ ਆਪਣੇ ਕੰਪਿਊਟਰ ਦੇ ਵਿੱਚ ਆ ਜਾਂਦੇ ਨੇ। ਅਤੇ ਬਾਕੀ ਫੈਕਸ ਵਗੈਰਾ ਦੀ ਆਪਸ਼ਨ ਵੀ ਹੈਗੀ ਇਹਦੇ ਵਿੱਚ, ਅਤੇ ਸਿੰਪਲ ਆਪਾਂ ਕੈਮਰੇ ਦੇ ਨਾਲ ਵੀ ਇਹਨੂੰ ਆਪਰੇਟ ਕਰ ਸਕਦੇ ਹਾਂ। ਅਤੇ ਬਾਕੀ ਆ ਕਾਪੀ ਵਗੈਰਾ, ਇਹ ਤਾਂ ਚਲੋ ਇਹ ਦੂਜੀ ਆਪਸ਼ਨ। ਬਾਕੀ ਇਹਦੇ ਬਾਰੇ ਆਪਾਂ ਨੂੰ ਪਹਿਲਾਂ ਬਹੁਤ ਪਤਾ ਨਹੀਂ ਸੀ ਹੁੰਦਾ। ਅਤੇ ਬਾਕੀ ਇਹਦੇ ਵਿੱਚ ਬਲੈਕ ਐਂਡ ਕਲਰ ਦੋਨੇ ਨਿਕਲਦੇ ਨੇ, ਬਲੈਕ ਐਂਡ ਵਾਈਟ ਅਤੇ ਕਲਰ ਵਾਲੀ ਕਾਪੀ। ਅਤੇ ਇਹ ਉਸ ਸਮੇਂ ਦੇ ਵਿੱਚ ਮੈਨੂੰ ਲੱਗਦਾ 7000 ਦਾ ਸੀਗਾ, 7-8 ਹਜ਼ਾਰ ਦਾ ਮੈਨੂੰ ਲੱਗਦਾ। ਅਤੇ ਹੁਣ ਵੀ ਇਹਦੀ ਪ੍ਰਾਈਸ ਇੰਨੀ ਕੀ ਹੈ, ਮੈਨੂੰ ਲੱਗਦਾ ਪਤਾ ਨਹੀਂ ਘੱਟ ਗਈ ਹੋਣੀ ਹੁਣ ਤਾਂ ਕਾਫੀ। ਅਤੇ ਇਹ ਹੈਗਾ ਆਪਣਾ ਪਿਕਸਮਾ ਕੈਨਨ ਪਿਕਸਮਾ 308 MX308। ਅਤੇ ਬਾਕੀ ਇਹਦੀ ਆਪਾਂ ਜਿਹੜੀ ਚੀਜ਼ ਕਲਰ ਇਹਦੇ ਵਿੱਚ ਉਹ ਪੈਂਦੇ ਨੇ, ਕਾਰਟ੍ਰਿਜ ਪੈਂਦੀ ਆ, ਉਹ ਇੱਥੇ 2 ਡੱਬੀਆਂ ਪੈਂਦੀਆਂ, ਇੱਕ ਕਲਰ ਵਾਲੀ ਇੱਕ ਬਲੈਕ ਐਂਡ ਵਾਈਟ। ਅਤੇ ਜਾਣੀ ਕਿ 2000 ਰੁਪਈਏ ਖਰਚਾ ਇਹਦਾ ਹੀ ਆਇਆ ਜਾਂਦਾ। ਬਟ ਆਪਾਂ ਨੂੰ ਕਰਨਾ ਇਹ ਹੁੰਦਾ ਹੈ ਵੀ ਕਾਰਟ੍ਰਿਜ ਨੂੰ ਕੱਢ ਕੇ ਉਹਦੇ ਵਿੱਚ ਆਪਾਂ ਜਾਣੀ ਕਿ 300 ਰੁਪਏ ਦੀ ਆਉਂਦੀ ਆ ਉਹ ਜਿਹੜੀ ਇੰਕ, ਅਤੇ 300-400 ਵੀ, ਅਤੇ ਉਹ ਇੰਕ ਜਾਣੀ ਕਿ ਸਿਰੰਜ ਨਾਲ ਇਹਦੇ ਵਿੱਚ ਪਾਉਣੀ ਆ, ਜਿਹਦੇ ਨਾਲ ਆਪਾਂ ਨੂੰ ਇਹ ਇੱਕ ਵਾਰ ਦੇ ਵਿੱਚ 400 ਪੰਨੇ ਇੰਨੇ ਕੁ ਕੱਢ ਕੇ ਦੇ ਸਕਦਾ ਇਹ ਪ੍ਰਿੰਟਰ। ਇਹਦੀ ਜਾਣੀ ਕਿ ਕਲਰ ਵਾਲਾ ਇਹ ਥੋੜ੍ਹਾ ਜਿਹਾ ਘੱਟ ਕੱਢਦਾ। ਬਾਕੀ ਆਪਣੇ ਕੋਲ ਜਿਹੜਾ ਬਲੈਕ ਐਂਡ ਵਾਈਟ ਪਿਆ, ਉਹਦੇ ਵਿੱਚ ਆਪਾਂ 1500 ਤੱਕ ਪੰਨੇ ਕੱਢ ਸਕਦੇ ਹਾਂ ਇੱਕ ਵਾਰ 'ਚ। ਸੋ ਆਹ ਆਪਣੇ ਕੋਲ ਦੂਜਾ ਪ੍ਰਿੰਟਰ ਪਿਆ, ਅਤੇ ਬਾਕੀ ਆਹ ਆਪਣਾ ਕੰਪਿਊਟਰ ਦਾ ਡੱਬਾ ਪਿਆ ਪੁਰਾਣਾ। ਅਤੇ ਇਹ ਜਾਣੀ ਕਿ ਪ੍ਰਿੰਟਰ ਜਿਹੜਾ ਇਹ ਆਪਾਂ ਬਾਅਦ 'ਚ ਖੋਲ੍ਹਾਂਗੇ। ਪਹਿਲਾਂ ਆਪਾਂ ਜਿਹੜਾ ਕੈਨਨ ਦਾ ਹੀ ਪ੍ਰਿੰਟਰ ਕਲਰ ਵਾਲਾ ਉਹਨੂੰ ਚਲਾ ਕੇ ਦੇਖਦੇ ਹਾਂ, ਅਤੇ ਬਾਕੀ ਡਾਕੂਮੈਂਟ ਵਗੈਰਾ ਸਕੈਨ ਕਰਕੇ ਦੇਖਦੇ ਹਾਂ। ਅਤੇ ਪਹਿਲਾਂ ਆਪਾਂ ਇਹਦੀ ਇੰਸਟਾਲੇਸ਼ਨ ਕਰ ਲਈਏ, ਤਾਰਾਂ ਤੁਰਾਂ ਲਾ ਦਈਏ। ਹੋ ਗਏ ਇੰਕ ਚੈੱਕ ਕਰ ਰਿਹਾ। ਸੋ ਆਹ ਦੇਖੋ, ਹੁਣ ਇਹ ਆਪਣੇ ਆਪ ਹੀ ਜਦੋਂ ਖੋਲ੍ਹਦੇ ਆ ਆਪਣੇ ਆਪ ਹੀ ਇੱਧਰ ਆ ਜਾਂਦੀ ਆਟੋਮੈਟਿਕਲੀ, ਅਤੇ ਇੱਥੇ ਆਪਣੀ ਲੱਗਣੀਆਂ ਇੰਕ ਵਾਲੀਆਂ ਕਾਰਟ੍ਰਿਜ। ਦੋਸਤੋ ਆਹ ਆਪਣੀ ਕਾਰਟ੍ਰਿਜ ਜਿਹੜੀ ਇੰਕ ਵਾਲੀ ਹੈ, ਇਹ ਹੈਗੀ ਆਪਣੀ ਇੱਕ ਬਲੈਕ ਐਂਡ ਵਾਈਟ ਵਾਲੀ ਹੈ। ਸੋ ਇਹ ਬਲੈਕ ਐਂਡ ਵਾਈਟ ਵਾਲੀ ਆ, ਕਲਰ ਵਾਲੀ ਹੈ। ਇਹਦੇ ਵਿੱਚ ਹੁੰਦਾ ਕੁਛ ਨਹੀਂ ਹੈਗਾ, ਇੱਕ ਸਪੰਜ ਜਿਹੀ ਹੁੰਦੀ ਵਿੱਚ ਇਹਦੇ,
ਤੇ ਉਹਦੇ ਵਿੱਚ ਜਾਣੀ ਕਿ ਸਿਰੰਜ ਨਾਲ ਇਹਨਾਂ ਦੀ ਭਰੀ ਹੁੰਦੀ ਹੈ ਇੰਕ। ਪਤਾ ਨਹੀਂ ਇਹ ਇੰਨੀ ਮਹਿੰਗੀ ਕਿਉਂ ਆਉਂਦੀ ਹੈ 1500 ਦੀ। ਸੋ ਇਹ 1000-1500 ਦੀ ਆਉਂਦੀ ਹੈ ਇੱਕ। ਤੇ ਜਾਣੀ ਕਿ ਇਹਨਾਂ ਦਾ ਪ੍ਰਿੰਟਰ ਦਾ ਪ੍ਰਾਈਸ ਵੀ ਹੈ ਨਹੀਂ ਜਿੰਨੀ ਇਹ ਮਹਿੰਗੀ ਆਉਂਦੀ ਹੈ। ਸੋ ਹੁਣ ਇਹਦੇ 'ਤੇ ਕੋਈ ਡਾਕੂਮੈਂਟ ਸਕੈਨ ਕਰਨ ਵਾਸਤੇ ਆਪਾਂ ਨੂੰ ਕੰਪਿਊਟਰ 'ਚ ਪਹਿਲਾਂ ਡਰਾਈਵਰ ਪਾਉਣੇ ਪੈਣੇ ਆ। ਸੋ ਡਰਾਈਵਰ ਪਾ ਕੇ ਆਪਾਂ ਫਿਰ ਦੇਖਦੇ ਹਾਂ ਸਕੈਨਿੰਗ ਕਰਕੇ। ਤੇ ਬਾਕੀ ਇਹਨਾਂ ਵਿੱਚ ਆਪਾਂ ਇੱਕ ਜਿਹੜੀ ਖ਼ਰਾਬ ਕਰਤੀ ਸੀਗੀ, ਇੱਕ ਜਿਵੇਂ ਇਹਦੇ 'ਤੇ ਲੱਗੀ ਹੋਈ ਹੈ ਕਾਪਰ ਸਟ੍ਰਿਪ ਜੀ। ਤੇ ਇਹਦੇ 'ਤੇ ਜਾਣੀ ਕਿ ਆਪਾਂ ਕਈ ਸਾਲ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀ, ਮੈਂ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ, ਖੋਲ੍ਹਣਾ ਉੱਪਰਲਾ ਢੱਕਣਾ ਸੀਗਾ ਬਟ ਮੈਂ ਆਹੀ ਪੱਟਤੀ ਸੀ। ਸੋ ਇੱਕ ਆਹ ਲਗਾ ਕੇ ਦੇਖਦੇ ਹਾਂ ਆਪਾਂ ਹੁਣ। ਸੋ ਇਹ ਆਪਾਂ ਹੁਣ ਲਗਾਉਂਦੇ ਹਾਂ। ਇਹ ਆਪਣੇ ਕੋਲ ਹੈਗੀ ਬਲੈਕ ਵਾਲੀ, ਤੇ ਬਾਕੀ ਇਹਦੇ 'ਤੇ ਲਿਖਿਆ ਵੀ ਹੋਇਆ ਆ, ਇਹ 'ਤੇ ਜਿਵੇਂ C ਲਿਖਿਆ ਹੋਇਆ ਆ, ਤੇ ਇੱਧਰ ਵੀ C ਲਿਖਿਆ ਹੋਇਆ, C ਵਾਲੀ 'ਚ ਪਾਉਣੀ ਹੈ ਤੇ ਆਹ B ਵਾਲੀ 'ਚ ਹੀ ਪਾਉਣੀ ਹੈ। ਸੋ ਇਹਨੂੰ ਪਾਉਣ ਦਾ ਤਰੀਕਾ ਬਸ ਇੱਦਾਂ, ਤੇ ਇਹਨੂੰ ਉੱਪਰੋਂ ਚੱਕ ਲੈਣਾ। ਸੋ ਇਹ ਆਪਣੀ ਪੈ ਚੁੱਕੀ ਹੈ, ਤੇ ਇੱਕ ਨਹੀਂ ਆਪਾਂ ਦੂਜੀ ਕਾਰਟ੍ਰਿਜ ਪਾਉਣੀ ਆ ਤੇ ਉਹ ਆਪਣੀ ਖਰਾਬ ਆ। ਸੋ ਚਲੋ ਦੇਖਦੇ ਹਾਂ ਹੁਣ ਚੱਕਦੀ ਕਿ ਨਹੀਂ। ਸੋ ਇਹਨੇ ਬਲੈਕ ਵਾਲੀ ਚੱਕ ਲਈ ਆ ਤੇ ਆਪਣੀ ਕਲਰ ਵਾਲੀ ਨਹੀਂ ਚੱਕੀ ਹੈਗੀ, ਕਿਉਂਕਿ ਕਲਰ ਵਾਲੀ ਆਪਾਂ ਪਾਈ ਨਹੀਂ ਹੈਗੀ। ਤੇ ਇਹਨੇ ਸ਼ੁਕਰ ਬਲੈਕ ਵਾਲੀ ਚੱਕ ਲਈ, ਬਟ ਸਕੈਨਿੰਗ ਅਜੇ ਵੀ ਨਹੀਂ ਕਰ ਰਿਹਾ। ਆਪਾਂ ਟਰਾਈ ਕਰਦੇ ਹਾਂ ਵੀ ਕੋਈ ਪੁਰਾਣੀ ਆਪਾਂ ਨੂੰ ਮਿਲ ਜਾਏ ਤੇ ਉਹਦੇ ਵਿੱਚ ਆਪਾਂ ਪਾਉਣ ਦੀ ਕੋਸ਼ਿਸ਼ ਕਰਾਂਗੇ ਫਿਰ ਇੰਕ। ਸੋ ਆਪਣੇ ਪ੍ਰਿੰਟਰ ਦੇ ਡਰਾਈਵਰ ਵਗੈਰਾ ਇੰਸਟਾਲ ਹੋ ਚੁੱਕੇ ਨੇ, ਤੇ ਬਾਕੀ ਥੋੜ੍ਹੀ ਬਹੁਤੀ ਯੂਜ਼ਰ ਗਾਈਡ ਦਿਖਾ ਰਿਹਾ, ਤੇ ਬਾਕੀ ਇਹਨੇ USB ਵੀ ਰਿਕੋਗਨਾਈਜ਼ ਕਰ ਲਈ ਹੈ। ਸੋ ਜਿਵੇਂ ਤੁਸੀਂ ਦੇਖ ਸਕਦੇ ਹੋ ਆਪਣੇ ਇਹਦੇ ਡਰਾਈਵਰ ਡੇਟ ਦੇਖੋ, ਦਿਖਾ ਰਿਹਾ ਕਿ 6/2006, ਤੇ ਜਾਣੀ ਕਿ ਉਦੋਂ ਦੇ ਡਰਾਈਵਰ ਅਤੇ 2007 ਤੋਂ ਲਿਆਂਦਾ ਸੀ। ਸੋ ਜੇਕਰ ਆਪਾਂ ਇਹਦਾ ਪ੍ਰਿੰਟਰ ਸਟੇਟਸ ਦੇਖੀਏ ਤਾਂ ਇਹਦੇ ਵਿੱਚ ਆਪਾਂ ਨੂੰ ਦਿਖਾਉਂਦਾ ਇੱਥੇ ਨੀਚੇ ਇੱਥੇ ਦਿਖਾ ਰਿਹਾ ਐਂਡ ਇੰਕ ਕਾਰਟ੍ਰਿਜ ਸਕੈਨ ਨਾਟ ਬੀ ਰਿਕੋਗਨਾਈਜ਼ਡ। ਸੋ ਇਹਦੇ ਵਿੱਚ ਦੱਸਦਾ ਇਹ ਵੀ ਆਪਾਂ ਨੂੰ ਆਹ ਦੇਖੋ ਕਲਰ ਵਾਲੀ ਇਹਦੇ ਵਿੱਚ ਹੈ ਨਹੀਂ, ਬਲੈਕ ਵਾਲੀ ਹੈਗੀ ਆ। ਤੇ ਬਾਕੀ ਇਹਨੇ ਆਪਾਂ ਨੂੰ ਲਿਸਟ ਦੇ ਦਿੱਤੀ ਜਿਹੜੀ ਕਿ ਇਹਦੇ ਵਿੱਚ ਲੱਗ ਸਕਦੀ ਹੈ ਕਾਰਟ੍ਰਿਜ। ਤੇ ਬਾਕੀ ਬਸ ਜਾਣੀ ਕਿ ਇਹ ਪ੍ਰਿੰਟਰ ਦੇ ਉੱਤੇ ਇਹ ਆ ਵੀ ਇਹਦਾ ਖਰਚਾ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਣਾ, ਕਿਉਂਕਿ ਆਪਾਂ ਨੇ ਕੋਲ ਇੱਕ ਆ ਨਹੀਂ ਹੈਗੀ, ਤੇ ਬਾਕੀ ਦੂਜੀ ਵੀ ਜਿਹੜੀ ਇਹਦੇ ਵਿੱਚ ਕਾਰਟ੍ਰਿਜ ਪਾਈ ਉਹ ਮੈਨੂੰ ਲੱਗਦਾ ਨਹੀਂ ਸਹੀ ਪ੍ਰਿੰਟਰ ਕਰੂਗੀ ਜੇ ਚੱਲ ਵੀ ਪਿਆ। ਤੇ ਬਾਕੀ ਬਸ ਕਾਰਟ੍ਰਿਜ ਚਾਹੀਦੀ ਹੈ, ਬਾਕੀ ਪ੍ਰਿੰਟਰ ਆਪਣਾ ਸਾਰਾ ਸਹੀ ਹੈ, ਇੰਨਾ ਵਰਕਿੰਗ 'ਚ ਵੀ ਨਹੀਂ ਹੈਗਾ ਇਹ ਰਿਹਾ, ਜਾਣੀ ਕਿ ਕੰਮ ਨਹੀਂ ਤੋਂ ਕੀਤਾ ਇੰਨਾ ਹਜੇ। ਤੇ ਬਾਕੀ ਜਿਹੜਾ ਦੂਜਾ ਪ੍ਰਿੰਟਰ ਆ ਆਪਣੇ ਕੋਲ ਉਹਦੇ ਵਿੱਚ ਇਹ ਪ੍ਰੋਬਲਮ ਆ ਵੀ ਉਹਦੀ ਰਿਪੇਅਰ ਕਰਨ ਵਾਲੀ ਸਾਰੀ ਉਹਦੀਆਂ ਤਾਰਾਂ ਤੁਰਾਂ ਸਾਰੀ ਚੂਹੇ ਨੇ ਵੱਢੀਆਂ ਹੋਈਆਂ, ਬਾਕੀ ਸਾਰੀ ਸਾਫ਼ ਸਫਾਈ ਕਰਨ ਵਾਲੀ ਹੈ। ਤੇ ਜੇ ਉਹ ਸਾਫ਼ ਸਫਾਈ ਹੋ ਜਾਂਦੀ ਆ ਤੇ ਘਰੇ ਮੈਂ ਦੇਖਦਾ ਟਰਾਈ ਕਰਕੇ, ਤੇ ਫਿਰ ਆਪਾਂ ਕਾਰਟ੍ਰਿਜ ਉਹਦੀ ਲੈਣ ਦੀ ਬਜਾਏ ਉਹਦੇ ਵਿੱਚ ਸਿਰਫ ਇੰਕ ਪਾ ਕੇ ਆਪਾਂ ਕੰਮ ਸਰ ਜਾਣਾ, ਤੇ ਉਹ ਇੰਕ ਪਾਉਣੀ 300-400 ਰੁਪਏ। ਤੇ ਦੇਖਦੇ ਹਾਂ